हेलो नमस्ते आदाब सत श्री अकाल जी, मैं हाँ तुहाड़ा अपना साहिब। दोस्तों, म्यूजिक फील्ड विच अपना नाम चमकाउण दे लई जिहड़े कलाकार सुरां नाल सांझ पा के अपने संगीतिक सफर दी करदे ने शुरुआत, उन्हां नाल मैं तुहाड़ी मुलाकात करवाना इस शो दे विच, जिस नाम है फर्स्ट लुक। दोस्तों, अज साडे शो दे विच मौजूद है गबरू जवान मुंडा जस जोगी, जो कि अपनी नवी एल्बम जस जोगी नाल बहुत चर्चा दे विच है। सो आ दोस्तों, उन्हां दे म्यूजिकल सफर ते पाने हैं फर्स्ट लुक। तेरी रहमत बाजो मौलका होना नहीं गुजारा, तेरी रहमत, तेरी रहमत, तेरी रहमत, तेरी रहमत, इक अर्ज करें दी रू मेरी, इक बात सुने जे तू मेरी। सत श्री अकाल जस जोगी जी। सत श्री अकाल साहिल, और मेरे सारे स्रोतियां नू मेरा सलाम, सत श्री अकाल। तुहाडा बहुत बहुत स्वागत है जी फर्स्ट लुक दे विच। थैंक यू सो मच। सब तो पहला मैं तुहाडे तो पुछना चाहूंगा कि तुसी वैसे तो एडवोकेट हो, बहुत वधिया तुसी प्रोफेशन चूज किया होया, बट उस दे नाल ही नाल एक सिंगिंग प्रोफेशन भी चूज किया जो कि बहुत वधिया वह भी, बट ये तुसी किस तरह सोचा, ये किवें शुरुआत हुई? साहिल, बहुत पहला दा सीगा दिमाग दे विच, सुपना हुंदा है बचपन तो, ते घर विच माहौल भी कुछ इहो जिहा सी। मैं सुनया कि तुहाडे जो फादर है जी, वो म्यूजिक दे विच सीगे, सिंगिंग दे विच सीगे, सो उन्हां तो तुसी सिखिया, उन्हां तो तुसी सिखदे रहे कि मैनू भी जाना चाहिए? बिल्कुल, मेरे गुरु, मेरे मेंटोर, मेरे फादर ही ने। जदों सुरिंदर कौर जी, आसा सिंह मस्ताना, उन्हां दे नाल काफ़ी उन्होंने गाया, और घर विच माहौल भी इदां ही सीगा गायकी दा। मैनू बहुत नेड़ियों देखण नू मिलिया सुरिंदर कौर जी, आसा सिंह मस्ताना हुणी, जगमोहन कौर जी घर आउंदे, और बहुत सारे जड़े लीडिंग सिंगर्स ने साडे घर आना जाना रहा, उन्होंने भी इनकरेज किया, मैंने कहा कि हाँ करो। मलकीत भाजी, मलकीत सिंह, गोल्डन स्टार यूके साडे फैमिली मैंबर वर्गे ने, हंस जी ना मेल होया, एटमोसफेयर बन गया सी जिस तो तुसी ए, एक पॉजिटिव वाइब्स जिन्हों कह सकते हैं आप सिंगिंग दिया, और तुसी लेंदे आ रहे सी, इसी करके तुहाडे विच भी वो चीज आंदी। बिल्कुल, चुगिरदा आसे पासे घूमदा सी तां फिर असर तां होना ही सी। मेल किद्दां होया, मेल किद्दां होया, मेल किद्दां होया, मेल किद्दां होया, कॉलेज च प्यार वाला खेल किद्दां होया, मेल किद्दां होया, मेल किद्दां होया, मेल किद्दां होया, मेल किद्दां होया। तुसी सारी सिंगिंग दे जिहड़े गुण ने जी, ओ अपने फादर तो लेते ने या किसी होर तो भी लेते जी? बिल्कुल, मेरे सब तो पहला तो कहांगा कि हाँ, खून विच जड़ी सिंगिंग वाली जड़ी गल सी करदे ता फादर तो ही आई है। जो तो एल्बम दी असी गल सोची ता बहुत सारे भरा जुड़े और हेल्प कीती उन्होंने मेरी, पर उस तो पहला मैं तुहाडे फादर जी दा नाम पुछना चाहूंगा, प्लीज सानू दसो तुहाडे फादर दा नाम। मेरे फादर सतारशपाल सिंह पाल। सो तुसी उस टाइम जदों तुसी छोटे होंदे तो एक सिंगिंग दे गुण लैंदे आ रहे सीगे, तुसी फिर एडवोकेट प्रोफेशन क्यों चूज कीता, उस दे पिछे रीजन? एजुकेशन इज अ मस्ट, सीरियसली, जेड़ा भी तुसी अपना सुपना साकार करना चाहते हो, पर एजुकेशन जरूरी है, क्योंकि जे तुहानू प्रॉपर एजुकेशन नहीं होएगी तुसी अपना आसा परसा, अपना चौगिरदा नहीं समझ सकते, तुसी अपने आसे पासे जो भी सिनेरियो चल रहा है वह नहीं समझ सकते। बिल्कुल बिल्कुल, तुहानू यह नहीं पता चल सकता कि हाँ कि चीज़ सही है, कि चीज़ गलत है, तुसी कि चीज़ का पला फड़ना है। सो एजुकेशन बहुत ज़्यादा जरूरी है मेरे हिसाब के नाल। तुसी कोई भी प्रोफेशन ले लो, कोई भी तुसी अपना सुपना साकार करना चाहते हो वो करो, पर एजुकेशन जड़ी है वो जरूर होनी चाहिए है। बहुत बहुत जरूरी है। पर तुहाड़ा नाम है जस जोगी, जे जोगी दा नाम आपां सुनीए, जोगी वर्ड सुनीए तां शायद एक छवि जी अपने मन दे विच आंदी है, जिस दे विच कि एक फकीरां वाली छवि आंदी है। सो ये नाम दे पिछे की रीजन है, तुहाड़ा नाम जस जोगी किवें पिया? जिहड़ा क्वेश्चन है मैनूं अमूमन पुछया जांदा है, इसलिए मैं अपनी एल्बम की शुरुआत दे विच जिहड़ी इंट्रो है मेरी मैं जोगी, ओहदे विच इहदा जवाब दित्ता, ओहदियां कुछ लाइनां मैं कहणियां चाहांगा। बिल्कुल सुनाओ। मैं उस रोग दा रोगी जिस रांझे दे कन्न पड़वाए, मिर्जा मजनू महीवाल जिस होनी नाल पढ़ाए, मैं उस जोग दा जोगी जिस बुल्ले शाह कंजरी कीता, वारस शाह फरीद साईं जद नाम इश्क दा लीता,
ਮੇਰੇ ਹੱਥ ਨਾ ਚਿਮਟਾ ਕਾਸਾ ਨਾ ਹੈ ਮਾੜਾ ਤਾਈਂ ਖਾਲੀ ਹੱਥ ਤੂੰ ਆਏ ਬੰਦਿਆ ਖਾਲੀ ਹੱਥ ਹੀ ਜਾਈਂ ਮੇਰੇ ਕੱਪੜੇ ਮੇਰੇ ਚੋਲੇ ਵੱਲ ਨੂੰ ਨਜ਼ਰ ਨਾ ਮਾਰੋ ਜੇ ਕੁਝ ਲੱਭਣਾ ਰੱਬ ਦਿਓ ਬੰਦਿਓ ਦਿਲ ਵਿੱਚ ਝਾਤੀ ਮਾਰੋ ਪਿਆਰ ਹੈ ਜ਼ਿੰਦਗੀ ਪਿਆਰ ਹੈ ਬੰਦਗੀ ਪਿਆਰ ਵਸੇ ਮਨ ਅੰਦਰ ਪਿਆਰ ਮਸੀਤੇ ਗੁਰੂਦੁਆਰੇ ਪਿਆਰ ਹੈ ਮੰਦਰ ਅੰਦਰ ਹਰ ਇੱਕ ਬੰਦਾ ਰੱਬ ਦਾ ਬੰਦਾ ਮੰਨਦਾ ਇਹ ਜਸ ਜੋਗੀ ਮੈਨੂੰ ਦਿਸਦਾ ਯਾਰੋ ਇੱਕ ਜੋਗੀ ਹਰ ਇੱਕ ਦਿਨ ਦਾ ਸੋ ਜਿਹੜਾ ਵੀ ਇਨਸਾਨ ਜਿਸਦੇ ਮਨ ਦੇ ਵਿੱਚ ਕੋਈ ਇਨਸਾਨੀਅਤ ਹੈ ਹਮਦਰਦੀ ਹੈ ਪਿਆਰ ਹੈ ਚਾਹੇ ਉਹ ਇਸ਼ਕ ਮਜਾਜੀ ਹੋਵੇ ਇਸ਼ਕ ਹਕੀਕੀ ਹੋਵੇ ਕੁਦਰਤ ਦੇ ਨਾਲ ਹੋਵੇ ਰੱਬ ਦੀ ਬਣਾਈ ਹੋਈ ਖਲਕਤ ਦੇ ਨਾਲ ਹੋਵੇ ਰੱਬ ਦੇ ਬਣਾਏ ਹੋਏ ਬੰਦਿਆਂ ਦੇ ਨਾਲ ਹੋਵੇ ਤਾਂ ਐਸਾ ਇਨਸਾਨ ਇੱਕ ਕਿਣਕਾ ਵੀ ਜੇ ਆਪਣਾ ਆਪਣੇ ਮਨ ਦੇ ਵਿੱਚ ਰੱਖਦਾ ਇਹੋ ਜਿਹੇ ਪਿਆਰ ਦਾ ਤਾਂ ਮੇਰੇ ਖਿਆਲ ਦੇ ਨਾਲ ਉਹ ਜੋਗੀ ਹੈ ਉਹਨਾਂ ਚੋਂ ਇੱਕ ਮੈਂ ਤੇਰੀ ਰਹਿਮਤ ਬਾਜੋ ਮੌਲਕਾ ਹੋਣਾ ਨਹੀਂ ਗੁਜ਼ਾਰਾ ਤੇਰੀ ਰਹਿਮਤ ਤੇਰੀ ਰਹਿਮਤ ਤੇਰੀ ਰਹਿਮਤ ਤੇਰੀ ਰਹਿਮਤ ਹੁਣ ਮੈਂ ਪੁੱਛਣਾ ਚਾਹੂੰਗਾ ਕਿ ਇਸ ਐਲਬਮ ਦੇ ਵਿੱਚ ਕਿੰਨੇ ਗਾਣੇ ਨੇ ਸੱਤ ਗਾਣੇ ਨੇ ਸਾਹਿਲ ਦੇ ਵਿੱਚ ਹਰ ਇੱਕ ਓਨਰ ਦੇ ਨੇ ਸੂਫੀ ਹੈ ਜੀ ਫਲੇਵਰ ਸਾਰੇ ਪਾਉਣ ਦੀ ਕੋਸ਼ਿਸ਼ ਕੀਤੀ ਹੈ ਸੂਫੀ ਹੈ ਫਿਰ ਬੀਟ ਵੀ ਹੈ ਲੋਕ ਤੱਥ ਨੇ ਰੋਮਾਂਟਿਕ ਹੈ ਇਮੋਸ਼ਨਲ ਹੈ ਐਵਰੀਥਿੰਗ ਸੋ ਮੈਂ ਚਾਹੁੰਗਾ ਕਿ ਜਿਹੜਾ ਤੁਹਾਡਾ ਗਾਣਾ ਚੱਲ ਰਿਹਾ ਟੀਵੀ ਦੇ ਉੱਤੇ ਜੀ ਉਹਦੇ ਵਿੱਚੋਂ ਤੁਸੀਂ ਕੁਝ ਚੰਦ ਲਾਈਨਾਂ ਸਾਨੂੰ ਸੁਣਾਓ ਪਲੀਜ਼ ਇੱਕ ਅਰਜ਼ ਕਰੇਂਦੀ ਰੂਹ ਮੇਰੀ ਇੱਕ ਬਾਤ ਸੁਣੇ ਜੇ ਤੂੰ ਮੇਰੀ ਇੱਕ ਅਰਜ਼ ਕਰੇਂਦੀ ਰੂਹ ਮੇਰੀ ਇੱਕ ਬਾਤ ਸੁਣੇ ਜੇ ਤੂੰ ਮੇਰੀ ਕਰਦੇ ਪਾਰ ਉਤਾਰਾ ਤੁਹਾਡੀ ਐਲਬਮ ਦੇ ਵਿੱਚੋਂ ਕਿਹੜੇ ਰਾਈਟਰਸ ਨੇ ਜਿਨ੍ਹਾਂ ਨੇ ਤੁਹਾਡੀ ਐਲਬਮ ਦੇ ਵਿੱਚ ਗਾਣੇ ਦਿੱਤੇ ਨੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਸਾਹਿਲ ਜੀ ਕਿ ਇਹ ਸਾਰੇ ਗੀਤ ਮੈਂ ਹੀ ਲਿਖੇ ਔਰ ਕੰਪੋਜ਼ ਵੀ ਮੈਂ ਹੀ ਕੀਤੇ ਤੇ ਕੋਸ਼ਿਸ਼ ਹੈ ਕਿ ਪਸੰਦ ਆਏਗੀ ਕਾਪੀਆਂ ਵਟਾਈਆਂ ਕਾਪੀਆਂ ਵਟਾਈਆਂ ਕਾਪੀਆਂ ਵਟਾਈਆਂ ਕਾਪੀਆਂ ਵਟਾਈਆਂ ਗੱਲਾਂ ਗੱਲਾਂ ਵਿੱਚ ਉਹਨਾਂ ਅੱਖੀਆਂ ਮਿਲਾਈਆਂ ਕਾਪੀਆਂ ਵਟਾਈਆਂ ਕਾਪੀਆਂ ਵਟਾਈਆਂ ਕਾਪੀਆਂ ਵਟਾਈਆਂ ਕਾਪੀਆਂ ਵਟਾਈਆਂ ਤੁਸੀਂ ਕਦੀ ਸੋਚਿਆ ਨਹੀਂ ਗਾ ਕਿ ਮੈਂ ਐਲਬਮ ਦੇ ਵਿੱਚ ਕਿਸੇ ਹੋਰ ਰਾਈਟਰ ਦਾ ਗਾਣਾ ਲਵਾਂ ਜਾਂ ਤੁਹਾਨੂੰ ਉਸ ਦੇ ਵਿੱਚ ਹੀ ਜੋ ਤੁਹਾਨੂੰ ਚਾਹੀਦਾ ਸੀ ਉਹ ਤੁਹਾਨੂੰ ਆਪਣੇ ਵਿੱਚ ਹੀ ਮਿਲ ਗਿਆ ਜਦੋਂ ਅਸੀਂ ਸਾਲ ਕੁ ਪਹਿਲਾਂ ਇਸ ਐਲਬਮ ਦਾ ਆਈਡੀਆ ਕੰਸੀਵ ਕੀਤਾ ਮੈਨੂੰ 4-5 ਗਾਣੇ ਪਸੰਦ ਸੀਗੇ ਪਰ ਅਨਲੱਕੀਲੀ ਸਾਨੂੰ ਉਹ ਲਿਰਿਸਿਸਟ ਨਹੀਂ ਮਿਲੇ ਅਸੂਲਾਂ ਦੇ ਖਿਲਾਫ਼ ਹੈ ਕਿ ਅਸੀਂ ਕਿਸੇ ਨੂੰ ਬਿਨਾਂ ਦੱਸਿਆਂ ਉਹਦਾ ਗਾਣਾ ਯੂਜ਼ ਕਰ ਲਈਏ ਸੋ ਇਹ ਗੱਲ ਦਿਮਾਗ 'ਚ ਆਈ ਵੀ ਕਿਉਂ ਨਾ ਆਪ ਹੀ ਲਿਖਿਆ ਜਾਏ ਬਿਲਕੁਲ ਬਿਲਕੁਲ ਅਤੇ ਉੱਤੋਂ ਸ਼ੁਰੂਆਤ ਹੋਈ ਮੇਰੀ ਰਾਈਟਿੰਗ ਦੀ ਸਾਲ ਕੁ ਹੋਇਆ ਮੈਨੂੰ ਇੱਕ ਲਿਰਿਸਿਸਟ ਬਣਿਆ ਉਹਨੂੰ ਉਹ ਵੀ ਬਾਹਲਾ ਜ਼ਿਆਦਾ ਟਾਈਮ ਨਹੀਂ ਹੋਇਆ ਅਤੇ ਪਰ ਰੱਬ ਦੀ ਮਿਹਰ ਹੈ ਥੋੜ੍ਹਾ ਬਹੁਤਾ ਚੰਗਾ ਮਾੜਾ ਜੋ ਵੀ ਲਿਖਿਆ ਦਰਸ਼ਕਾਂ ਦੇ ਅੱਗੇ ਸਰੋਤਿਆਂ ਦੇ ਅੱਗੇ ਪੇਸ਼ ਤੇਰੀ ਰਹਿਮਤ ਬਾਜੋ ਮੌਲਕਾ ਹੋਣਾ ਨਹੀਂ ਗੁਜ਼ਾਰਾ ਤੇਰੀ ਰਹਿਮਤ ਬਾਜੋ ਮੌਲਕਾ ਹੋਣਾ ਨਹੀਂ ਗੁਜ਼ਾਰਾ ਤੇਰੀ ਰਹਿਮਤ ਬਾਜੋ ਮੌਲਕਾ ਹੋਣਾ ਨਹੀਂ ਗੁਜ਼ਾਰਾ ਤੁਹਾਡੀ ਐਲਬਮ ਨੂੰ ਮਿਊਜ਼ਿਕ ਕਿਸ ਨੇ ਦਿੱਤਾ ਮਿਊਜ਼ਿਕ ਜੀ ਮੋਹਾਲੀ ਤੋਂ ਨੇ ਵਰੁਣ ਮਿਊਜ਼ਿਕ ਡਾਇਰੈਕਟਰ ਨੇ ਸਾਡੇ ਅੱਛਾ ਜੀ ਜਿਹੜੀਆਂ ਵੀਡੀਓਜ਼ ਅਸੀਂ ਦੋ ਗਾਣਿਆਂ ਦੀਆਂ ਤਿਆਰ ਕੀਤੀਆਂ ਨੇ ਇੱਕ ਰਹਿਮਤ ਔਰ ਇੱਕ ਜਵਾਨੀ ਜਵਾਨੀ ਤੁਹਾਡੀ ਵਰੁਣ ਜੀ ਨਾਲ ਕਿਸ ਤਰ੍ਹਾਂ ਮੁਲਾਕਾਤ ਵਰੁਣ ਜੀ ਦੀ ਮੁਲਾਕਾਤ ਹੋਈ ਜੀ ਮੇਰੀ ਮੇਰਾ ਛੋਟਾ ਵੀਰ ਜਿਹਨੇ ਵੀਡੀਓਜ਼ ਸਾਡੀਆਂ ਡਾਇਰੈਕਟ ਕੀਤੀਆਂ ਨੇ ਵਿਜੇ ਅੱਛਾ ਜੀ ਉਹਨਾਂ ਨੇ ਮੇਰਾ ਪ੍ਰੋਜੈਕਟ ਵੀ ਉਹਨਾਂ ਨੇ ਕੋਆਰਡੀਨੇਟ ਕੀਤਾ ਹੈ ਸਾਰਾ ਉਹਨਾਂ ਨੇ ਮੇਰੀ ਜਾਣ ਪਛਾਣ ਕਰਾਈ ਵਰੁਣ ਜੀ ਦੇ ਨਾਲ ਤੇ ਹੌਲੀ ਹੌਲੀ ਇੱਕ ਟੀਮ ਬਣ ਗਈ ਅਸੀਂ ਕਰਦੇ ਰਹੇ ਹੌਲੀ ਹੌਲੀ ਕੰਮ ਤੇ ਵੀਡੀਓਜ਼ ਵੀ ਵਿਜੇ ਨੇ ਮੇਰਾ ਛੋਟਾ ਵੀਰ ਉਹਨੇ ਡਾਇਰੈਕਟ ਕੀਤੀਆਂ ਨੇ ਰਾਈਟ ਸੋ ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਵਰੁਣ ਜੀ ਦੇ ਨਾਲ ਮਿਊਜ਼ਿਕ ਜਦੋਂ ਤੁਸੀਂ ਕੀਤਾ ਉਹਨਾਂ ਤੋਂ ਇਟ ਵਾਜ਼ ਨਾਈਸ ਸਾਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਹੋਇਆ ਇਸ ਫੀਲਡ ਦੇ ਵਿੱਚ ਫਿਰ ਵੀ ਵੀ ਟਰਾਈ ਟੂ ਗੈਟ ਅਲੋਂਗ ਅਸੀਂ ਸਾਡੀ ਕੋਸ਼ਿਸ਼ ਸੀਗੀ ਕਿ ਹਾਂ ਅਸੀਂ ਚੰਗੀ ਤਰ੍ਹਾਂ ਦੇ ਨਾਲ ਮਿੰਗਲ ਅਪ ਕਰਕੇ ਜੋ ਮੈਂ ਚਾਹੁੰਦਾ ਹਾਂ ਗਾਣਿਆਂ 'ਚ ਫੀਲ ਆਵੇ ਔਰ ਜੋ ਉਹ ਫਲੇਵਰ ਦੇਣਾ ਚਾਹੁੰਦੇ ਨੇ ਦੋਨੋਂ ਉਹ ਜੀ ਮੇਲ ਹੋ ਜਾਏ ਉਹਨਾਂ ਦਾ ਜੀ ਠੀਕ ਹੈ ਤੇ ਤੁਸੀਂ ਆਪਣੇ ਗਾਣੇ ਜਿਹੜੇ ਸ਼ੂਟ ਕੀਤੇ ਨੇ ਜੀ ਕਿੱਥੇ ਕਿੱਥੇ ਸ਼ੂਟ ਕੀਤੇ ਸਾਡਾ ਪਹਿਲਾ ਗਾਣਾ ਹੈ ਰਹਿਮਤ ਇਹ ਅਸੀਂ ਰੋਹਤਾਂਗ ਜਾ ਕੇ ਸ਼ੂਟ ਕੀਤਾ ਅੱਛਾ ਜੀ ਇਟ ਵਾਜ਼ ਵੈਰੀ ਕੋਲਡ ਔਰ ਐਕਸਪੀਰੀਅੰਸ ਦੀ ਜੇ ਗੱਲ ਕਰੋ ਬਹੁਤ ਉਸ ਦੇ ਪਿੱਛੇ ਰੀਜ਼ਨ ਐਕਚੁਅਲੀ ਰੀਜ਼ਨ ਇਹ ਸੀ ਕਿ ਅਸੀਂ ਕੁਦਰਤ ਤੱਕ ਜਾਣਾ ਚਾਹੁੰਦੇ ਸੀ
ਅਸੀਂ ਕਿਸੇ ਇੱਕ ਵਿਸ਼ੇਸ਼ ਖਾਸ ਧਰਮ ਦੇ ਦੁਆਲੇ ਨਹੀਂ ਘੁੰਮਣਾ ਚਾਹੁੰਦੇ ਸੀਗੇ। ਜਿਹੜੀ ਰੱਬ ਦੀ ਜਿਹੜੀ ਖਲਕਤ ਹੈ, ਰੱਬ ਦੀ ਜਿਹੜੀ ਕੁਦਰਤ ਹੈ, ਔਰ ਜਿਹੜਾ ਰੱਬ ਹੈ ਉਹ ਇੱਕ ਹੈ, ਔਰ ਕੁਦਰਤ ਦੇ ਵਿੱਚੋਂ ਸਭ ਤੋਂ ਜ਼ਿਆਦਾ ਅਸੀਂ ਰੱਬ ਦੇ ਦਰਸ਼ਨ ਪਾ ਸਕਦੇ। ਬਿਲਕੁਲ ਬਿਲਕੁਲ। ਤੋ ਅਸੀਂ ਕੁਦਰਤ ਵੱਲ ਗਏ, ਰੋਹਤਾਂਗ ਪਹੁੰਚੇ, ਉੱਥੇ ਬਰਫ਼ ਜੰਮੀ ਹੋਈ ਸੀ ਔਰ ਮਾਈਨਸ ਦੇ ਵਿੱਚ ਟੈਂਪਰੇਚਰ ਸੀ। ਉੱਥੇ ਇੱਕ ਕੁਰਤੇ ਪਜਾਮੇ ਦੇ ਨਾਲ ਗੀਤ ਕਰਨਾ, ਇਟ ਵਾਜ਼ ਅ ਵੈਰੀ ਟਫ ਥਿੰਗ, ਬਟ ਕੀਤੀ। ਤੇਰੀ ਮੇਰ ਦੇ ਸਦਕਾ ਦਿਨ ਚੜ੍ਹਦਾ, ਤੇਰੀ ਮੇਰ ਦੇ ਸਦਕਾ ਰਾਤ ਪਵੇ, ਇਹੋ ਜੀ ਕਿਸੇ ਦੀ ਨੀਅਤ ਹੈ, ਉਹਦੀ ਝੋਲੀ ਵਿੱਚ ਸੌਗਾਤ ਪਵੇ। ਗੁਨਾਹ ਸਭ ਮਾਫ ਕਰੇ, ਸਭ ਲੇਖੇ ਜੋਖੇ ਪਾੜ ਦੇਵੇ, ਤੇਰੀ ਨਿਗਾਹ ਸਵੱਲੀ ਜੇ ਹੋ ਜੇ, ਪਿੰਗਲੇ ਨੂੰ ਪਹਾੜੀ ਚਾੜ ਦੇਵੇ। ਜਵਾਨੀ ਵਾਲਾ ਜਿਹੜਾ ਗਾਣਾ ਜੀ, ਉਹ ਕਿੱਥੇ ਸ਼ੂਟ ਕੀਤਾ? ਜਵਾਨੀ ਅਸੀਂ ਕਪੂਰਥਲਾ ਸ਼ੂਟ ਕੀਤਾ। ਓਕੇ ਜੀ, ਤੇ ਉਹ ਮੈਂ ਚਾਹੂੰਗਾ ਤੁਸੀਂ ਸਾਨੂੰ ਸੁਣਾਓ ਪਲੀਜ਼। ਆ ਗਈ ਜਵਾਨੀ, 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 ਗਲ ਵਿੱਚ ਪਾਈ ਫਿਰੇ ਉਹਦੀ ਦਿੱਤੀ ਗਾਨੀ, ਆ ਗਈ ਜਵਾਨੀ, ਆ ਗਈ ਜਵਾਨੀ, ਆ ਗਈ ਜਵਾਨੀ, ਆ ਗਈ ਜਵਾਨੀ। ਹੁਣ ਆਪਾਂ ਗੱਲ ਕਰਦੇ ਹਾਂ ਕੁਛ ਉਹ ਜਿਹੜੇ ਲੋਕ ਹੁੰਦੇ ਨੇ ਜੋ ਤੁਹਾਨੂੰ ਇਸ ਪ੍ਰੋਜੈਕਟ ਦੇ ਵਿੱਚ ਅੱਗੇ ਲੈ ਕੇ ਜਾਂਦੇ ਨੇ, ਜਿਨ੍ਹਾਂ ਦੀ ਸਪੋਰਟ ਬਹੁਤ ਜ਼ਰੂਰੀ ਹੁੰਦੀ ਹੈ, ਤੁਹਾਡੇ ਇਸ ਪ੍ਰੋਜੈਕਟ ਦੇ ਵਿੱਚੋਂ ਕਿਹੜੇ ਕਿਹੜੇ ਲੋਕ ਸੀ? ਸਭ ਤੋਂ ਪਹਿਲਾਂ ਮੇਰੀ ਫੈਮਿਲੀ, ਮੇਰੇ ਫਰੈਂਡਸ, ਔਰ ਹੋਰ ਜਿਹੜੇ ਮੇਰੀ ਟੀਮ ਦੇ ਨਾਲ ਜੁੜੇ ਲੋਕ, ਵਿਜੇ ਹੋਇਆ, ਬਲਜਿੰਦਰ ਭਾਅ ਜੀ ਨੇ ਸਾਡੇ, ਵਰੁਣ ਜੀ ਹੋਏ, ਔਰ ਐਲਬਮ ਦੀ ਜਦੋਂ ਅਸੀਂ ਕੰਸੀਵ ਕੀਤਾ ਤਾਂ ਗੁਲਸ਼ਨ ਭਾਅ ਜੀ, ਜਿਹਨਾਂ ਨੂੰ ਮੈਂ ਗੁਲਸ਼ਨ ਭਾਅ ਜੀ ਕਹਿੰਦਾ, ਉਹਨੇ ਐਲਬਮ ਬਣਾਉਣ ਦੇ ਵਿੱਚ ਕਾਫੀ ਹੈਲਪ ਕੀਤੀ ਹੈ, ਨਾਲ ਰਹਿ ਕੇ ਡਬਿੰਗ ਕਰਾਈ ਉਹਨਾਂ ਨੇ। ਅਤੇ ਕੁਛ ਲੋਕ ਨੇ ਜਿਨ੍ਹਾਂ ਨੇ ਹੁਲਾਰਾ ਵੀ ਦਿੱਤਾ, ਹੱਲਾਸ਼ੇਰੀ ਵੀ ਦਿੱਤੀ, ਔਰ ਇਸ ਐਲਬਮ ਨੂੰ ਇੱਕ ਸੂਰਤ ਦਿੱਤੀ। ਜਦੋਂ ਫ੍ਰੀ ਟਾਈਮ ਬੈਠਦੇ ਹੋ ਤੁਸੀਂ ਕੀ ਕਰਨਾ ਪਸੰਦ ਕਰਦੇ? ਜ਼ਿਆਦਾਤਰ ਤਾਂ ਮੈਂ ਗਾਣੇ ਸੁਣਨਾ ਵੀ ਪਸੰਦ ਕਰਦਾ ਹਾਂ, ਔਰ ਕੋਈ ਚੰਗੀ ਬੁੱਕ ਹੋਵੇ, ਲਿਟਰੇਚਰ ਹੋਵੇ, ਉਹ ਵੀ ਪੜ੍ਹ ਕੇ। ਉਹ ਕਿਹੜੇ ਲੋਕ ਨੇ ਜਿਨ੍ਹਾਂ ਦੇ ਤੁਸੀਂ ਗਾਣੇ ਸੁਣਨਾ ਪਸੰਦ ਕਰਦੇ ਹੋ? ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਹੋਣ, ਚਾਹੇ ਉਹ ਸਾਡੀ ਹਿੰਦੀ ਇੰਡਸਟਰੀ ਦੇ ਵਿੱਚ ਹੋਣ, ਬਾਲੀਵੁੱਡ ਇੰਡਸਟਰੀ ਦੇ ਵਿੱਚ ਹੋਣ। ਸਾਰੇ ਮੇਰੇ ਬਹੁਤ ਸਾਰੇ ਫੇਵਰੇਟ ਨੇ, ਪਰ ਫਿਰ ਵੀ ਕਿੰਨਾ ਨੂੰ ਇੱਕ ਤੱਕ ਨਹੀਂ। ਮੈਂ ਜਿੱਦਾਂ ਬਹੁਤ ਸਾਰੇ ਸਾਡੇ ਸਿੰਗਰਸ ਨੇ, ਉਹਨਾਂ ਦੇ ਬਹੁਤ ਸਾਰੇ ਗਾਣੇ ਚੰਗੇ ਨੇ, ਜੇ ਮੈਂ ਨਾਮ ਲੈਣਾ ਸ਼ੁਰੂ ਕਰਾਂ ਤਾਂ ਬਹੁਤ ਲੰਬੀ ਲਿਸਟ ਹੈ, ਬਟ ਮੈਂ ਚੱਲਦੇ ਚਲਾਉਂਦੇ ਆ। ਜੇ ਅਸੀਂ ਸ਼ੁਰੂ ਕਰ ਦਈਏ ਆਪਾਂ, ਸੁਰਿੰਦਰ ਕੌਰ ਜੀ, ਆਸਾ ਸਿੰਘ ਮਸਤਾਨਾ ਜੀ, ਜਗਮੋਹਨ ਕੌਰ ਜੀ ਹੋ ਗਏ, ਲਾਲਚੰਦ ਯਮਲਾ ਜੱਟ ਜੀ ਹੋ ਗਏ, ਉਹ ਤੋਂ ਬਾਅਦ ਕੰਟੈਂਪਰੇਰੀ ਜਦੋਂ ਆ ਜਾਈਏ ਤਾਂ ਗੁਰਦਾਸ ਮਾਨ ਸਾਹਿਬ ਦੇ ਸਾਰੇ ਮਦਾਹ ਨੇ, ਮੈਂ ਵੀ ਹਾਂ, ਮਲਕੀਤ ਭਾਅ ਜੀ ਹੋ ਗਏ ਗੋਲਡਨ ਸਟਾਰ ਵਾਲੇ ਆਪਣੇ ਹੋ ਗਏ, ਹੰਸ ਜੀ ਹੋ ਗਏ, ਹਰਭਜਨ ਮਾਨ ਜੀ ਹੋ ਗਏ, ਮਿਊਜ਼ੀਸ਼ੀਅਨਸ ਹੋ ਗਏ, ਸੁਖਸ਼ਿੰਦਰ ਸ਼ਿੰਦਾ ਜੀ ਹੋ ਗਏ। ਸੋ ਬਹੁਤ ਸਾਰੇ, ਬਹੁਤ ਲੰਬੀ ਲਿਸਟ ਹੈ, ਮੈਂ ਨਾਮ ਨਹੀਂ ਲੈ ਸਕਾਂਗਾ, ਮੇਰੇ ਖਿਆਲ ਦੇ ਨਾਲ ਟਾਈਮ ਘੱਟ ਜਾਏਗਾ। ਬਿਲਕੁਲ। ਸੋ ਮੈਨੂੰ ਸਾਰੇ ਪਸੰਦ ਨੇ। ਹਮੇਸ਼ਾ ਹੁੰਦਾ ਲਾਈਫ ਦੇ ਵਿੱਚ ਕੁਛ ਇਹੋ ਜਿਹੇ ਮੈਮਰੀਜ਼ ਤੁਹਾਡੇ ਨਾਲ ਜੁੜ ਜਾਂਦੀਆਂ ਨੇ ਜਿਸ ਨੂੰ ਤੁਸੀਂ ਹਮੇਸ਼ਾ ਸਾਰੀ ਉਮਰ ਯਾਦ ਰੱਖਦੇ ਹੋ, ਪਰ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਤੁਹਾਡੀ ਲਾਈਫ ਦੇ ਵਿੱਚੋਂ ਕਿਹੜਾ ਮੈਮੋਰੇਬਲ ਮੂਮੈਂਟ ਰਹੇ ਜੋ ਤੁਸੀਂ ਸਾਡੇ ਨਾਲ ਇਸ ਸ਼ੋਅ ਦੇ ਵਿੱਚ ਸ਼ੇਅਰ ਕਰਨਾ ਚਾਹੋਗੇ? ਸਾਹਿਲ, ਐਲਬਮ ਦਾ ਇੰਟਰਸਟਿੰਗ ਵੀ ਸੀ ਮੂਮੈਂਟ, ਔਰ ਟਫ ਵੀ ਸੀ ਜਦੋਂ ਅਸੀਂ ਰੋਹਤਾਂਗ ਸ਼ੂਟਿੰਗ ਕਰਨ ਗਏ ਹਾਂ। 11:30 ਦੇ ਅਰਾਊਂਡ ਅਸੀਂ ਜਲੰਧਰ ਤੋਂ ਤੁਰ ਰਹੇ ਹਾਂ, ਔਰ ਰਫਲੀ ਮੈਂ ਹੀ ਡਰਾਈਵ ਕੀਤੀ, 9:30 ਉੱਥੇ ਪਹੁੰਚੇ ਹਾਂ, ਖਾਣ ਪੀਣ ਦਾ ਕੀਤਾ ਥੋੜ੍ਹਾ ਬਹੁਤਾ, ਨੀਂਦ ਕਿੱਥੇ ਆਉਂਦੀ ਹੈ ਜਦੋਂ ਪਹਿਲੀ ਸ਼ੂਟ ਹੋਵੇ। ਬਿਲਕੁਲ ਬਿਲਕੁਲ। ਅਤੇ ਥੋੜ੍ਹਾ ਜਿਹਾ ਲੱਕ ਸਿੱਧਾ ਕਰਨਾ ਜਿੱਦਾਂ ਪੰਜਾਬੀ 'ਚ ਕਹਿੰਦੇ। ਹਾਂਜੀ ਹਾਂਜੀ। ਅਤੇ 2:30 ਉੱਠ ਕੇ ਰੈਡੀ ਹੋਏ ਹਾਂ, ਕਿਉਂਕਿ 4:30 ਅਸੀਂ ਨਿਕਲਣਾ ਸੀ ਰੋਹਤਾਂਗ ਦੇ ਲਈ। ਓਕੇ। ਔਰ ਜੇ ਤੁਸੀਂ ਲਾਓ ਤਾਂ, ਹਾਂ, ਸਵੇਰ ਦਾ ਜੇ ਮੈਂ ਇੱਕ ਦਿਨ ਪਹਿਲਾਂ ਸਵੇਰ ਦਾ 7 ਦਾ ਜਾਗਦਾ ਪਿਆ, ਤਾਂ ਇੱਕ ਪੂਰਾ ਦਿਨ, ਉਸ ਤੋਂ ਬਾਅਦ ਅਗਲਾ ਪੂਰਾ ਦਿਨ ਅਸੀਂ ਸ਼ੂਟ ਕੀਤਾ ਹੈ ਰੋਹਤਾਂਗ ਦੇ ਵਿੱਚ, ਸ਼ੂਟ ਕੀਤਾ ਹੈ, 5 ਜਾਮ 'ਚ ਵੀ ਫਸੇ ਰਹੇ ਹਾਂ, ਉਸ ਤੋਂ ਬਾਅਦ ਜਾ ਕੇ ਮਨਾਲੀ ਵੀ ਕੋਈ ਜਗ੍ਹਾ ਨਹੀਂ ਮਿਲੀ, ਭੁੰਤਰ ਜਾ ਕੇ ਰੁਕੇ ਹਾਂ। ਸੋ ਇਟ ਵਾਜ਼, ਆਈ ਥਿੰਕ ਸਮਟਾਈਮਸ ਵੀ ਕਾਲ ਇਟ ਅ ਲੌਂਗ ਡੇ, ਦੇ ਵਰ ਲੌਂਗ 2 ਡੇਜ਼। ਸੋ ਬਹੁਤ ਟਫ ਵੀ ਸੀ, ਬਟ ਐਕਸਪੀਰੀਅੰਸ ਬਹੁਤ ਅੱਛਾ ਸੀ, ਬਹੁਤ ਅੱਛਾ ਸੀ ਸਾਰੇ ਨਾਲ, ਜੋ ਤੁਸੀਂ ਯੂਨਿਟ ਦੇ ਨਾਲ ਹੁੰਦੇ ਹੋ, ਇਕੱਠੇ ਹੁੰਦੇ ਹੋ। ਪਿਆਰ ਹੈ ਤੂੰ, ਤਕਰਾਰ ਹੈ ਤੂੰ, ਪਤ ਚੜਦੇ ਵਿੱਚ ਬਹਾਰ ਹੈ ਤੂੰ, ਜ਼ਿੰਦਗੀ ਦੀ ਇਸ ਲੜਾਈ ਵਿਚਲੀ ਹਰ ਇੱਕ ਜਿੱਤ ਤੇ ਹਾਰ ਹੈ ਤੂੰ।
मेरी आस है तू मेरी प्यास है तू सिर पे हाथ दा एहसास है तू तेरे लिए सब तेरे बंदे हर आम है तू हर खास है तू चित करदा चरनी डिग जावा इस तो बिन हुण ना कुछ चावा चित करदा चरनी डिग जावा इस तो बिन हुण ना कुछ चावा और स्पेशली व्हेन इट्स योर फर्स्ट शूट बिल्कुल एक्साइटमेंट भी हुंदी है खुशी भी हुंदी है नींद तो उदा ही नहीं आती सो मैं ब्लेम नहीं दिंदा किसी भी चीज नु नींद तो उदा ही नहीं आती पहला डर दे मारे फिर खुशी दे मारे नहीं ये गल बिल्कुल तुहाडी सही है क्योंकि हमेशा जिहड़ा तुहाडा पैशन हुंदा जिहड़ा तुहाडा इंटरस्ट हुंदा जिस लई तुसीं ओह फर्स्ट टाइम करदे हो तां कुछ इहो जिहियां मैमरीज हुंदियां ने जो हमेशा तुहाडे दिमाग दे विच दिल दे विच रह जांदियां ने पर तुसीं इस एल्बम दा क्रेडिट किसनूं देना चाहोगे जो लोकी इसनूं इन्ना प्यार दे रहे ने दोस्त एल्बम दा क्रेडिट मैं सारी दी सारी टीम नूं अपनी फैमिली नूं अपने फ्रेंड्स सारेयां नूं देना चाहुंदा ओके सच्चियां सुणाउंदा जस सच्चियां सुणाउंदा इस सारे किस्से विचों दसना की चाहुंदा सच्चियां सुणाउंदा जस सच्चियां सुणाउंदा असीं तुहाडे ते इक गल होर पुछना चाहांगे कि तुहाडे फ्यूचर प्लान्स की ने अपने फैंस ते लई तुसीं की लेके आ रहे हो फ्यूचर प्लान यही है जी छेती तो छेती मैं कोशिश करांगा कि अपनी अगली एल्बम साडे स्रोतियां दी झोली पावां बहुत सारे गीत लिखे हुए ने हुण ओवला गीतकारी वाला कीड़ा भी चलदा पिया ठीक है तां लगदा कि ए वी गीत साडे स्रोतियां नूं सुणा देवां ए वी गीत अपने दोस्तां नूं सुणा देवां सो ओहदा मौका तां उदों मिलणा जदों एल्बम लैके आवां राइट जी बिल्कुल जी साडी विशेस वी तुहाडे नाल ने जी तुसीं साडे शो दे विच आए उस लई तुहाडा बहुत बहुत धन्नवाद करदे आं जी थैंक यू सो मच मैं तुहाडा सारयां दा बहुत बहुत धन्नवाद करदा सत श्री अकाल जी सत श्री अकाल तेरी रहमत बाजो मालका होना नहीं गुजारा तेरी रहमत बाजो मालका होना नहीं गुजारा तेरी रहमत बाजो मालका होना नहीं गुजारा ऐसी बहुत ही खूबसूरत एक खास मुलाकात जस जोगी दे अगले एपिसोड में फिर हाजिर होवांगे कुछ नवे उभरते सितारे दे नाल तद तक अपने साहिल तो इजाजत सत श्री अकाल अखियां ना लायो अखियां ना लायो अखियां ना